सारे प्यार भरे सत श्री अकाल। अज आप बनावे जी डोसा। डोसा अपा ने बना जो ना मटीरियल तैयार करके जदे बना सको, क्योंकि दूजा जो आप बनाने महा की दाल वगैरह का पा के सारा कुछ उन्होंने थोड़ा जा रखना पैंता 7-8 घंटे। जिदा कि आप पिज्जे का आटा रखते हैं, जिनी देर वह फुलदा नहीं है, बोलबले जी छड़ता है उन्नी देर आप बना नहीं सकते। पर आप अज बनावे सूजी का जिहड़ा नाल दी नाल मिक्स करके तुसीं समान जिहड़े बना लो। डोसा बनाने लई एक कौली आपां ने लई है जी सूजी दी, थोड़ा जिहा लिया चौलां दा आटा, ते एक चम्मच वड्डा लिया बेसण दा, ते दही लिया। दही तुसीं अपने हिसाब नाल लै सकदे हो, तुसीं जिद्दां कि आपां ने सूजी दी पूरी कौली लई आ तुसीं इन्ना भी दही लै सकदे हो, तुहाडा अपने टेस्ट दे अकॉर्डिंग करदा। ते बाकी आपां इहदे विच पाणी पा सकदे हां जिन्ना भी पाणा। इह लैणे जी आपां ने आलू, इन्हां नूं बॉयल करके आपां ने थोड़ा थोड़ा मैश कर लिया। इह जिहड़ा आपां ने मसाले दे विच सॉरी डोसे दे विच मसाला पाउण लई बनाउणा, ते उह अज पता नहीं उल्ट फुल्ट गल्लां निकल गईआं ने, थकावट होई पई आ कम करके। आलूआं दे विच पाउण लई आपां ने एक वड्डा प्याज लिया, एक वड्डा टमाटर लिया, ते एक आपां ने लईआं ने ग्रीन प्याज दीआं भौंकां, हरीआं मिर्चां, थोड़ी जी पालक लई आ धनिए दी जगह ते, ते तीन चार लैने आपां ने कड़ी पत्ते। मसाले नूं तड़का लगाउण लई आपां ने जिहड़ा डोसे दे विच पाउणा उहदे विच आपां ने जीरा, नमक, हल्दी, ते थोड़ी जी राई, सरों, तुसीं कुछ भी पा सकदे हां क्योंकि थोड़ा खट्टा फ्लेवर उहदे विच वधिया लगदा। बाकी तुसीं जो भी सब्जियां ने उह भी ऐड कर सकदे हो, जिद्दां कि मटर, गाजरां, कुछ भी पा सकदे हो तुसीं डोसे दी फिलिंग करन लई। ते अपने कोल जो सीगा आपां ने बस उन्ना ही तैयार कर लैणा। सब तो पहला आपां डोसे दा बैटर बना के रखांगे, क्योंकि जदों तक आपां फिर उहदा बाद च मसाला तैयार करांगे उन्नी देर तक इह ऐन चंगी तरह मिक्स हो जाऊगा। ते इहनां सारियां चीज़ां नूं आपां ने ग्राइंड कर लैणा, क्योंकि चौलां दा आटा वी असीं घर ही बनाया होया इह थोड़ा मोटा हुंदा, ते जिहड़ा आपां बाजारों लै के आउंदे आ बहुत ज़्यादा बरीक हुंदा। सूजी भी मोटी वाली है, ते उहनां नूं आपां ने दोनों चीज़ां नूं चंगी तरह ग्राइंड कर लैणा। एक चम्मच बेसन आ भी आपां ने इहदे विच ऐड कर देना। तुसीं थोड़ा इहदे विच एक चम्मच आटे दा वी पा सकदे हो, तुहाडी अपनी मर्जी है। ते हुण आपां पाउणा इहदे विच दही, थोड़ा पाणी पा लैणा क्योंकि चंगी तरह ग्राइंड हो जाऊगा पूरा। आपां ने इहनूं चंगी तरह ग्राइंड कर लिया, ते हुण आपां इहनूं बर्तन विच कढ लैणे आ। ते अद्धा कु चम्मच आपां इहदे विच चीनी दा ऐड करांगे, ते उस तों घट थोड़ा जिहा नमक। हुण आपां इहनूं 10 मिंट लई इदां ही रख दिंदे आ, क्योंकि सूजी आ जिहड़ी उहने थोड़ी जिही फुलणा, ते जे आपणा बैटर थोड़ा गाढ़ा हो गया, वैसे इदां दा चाहीदा, ते जे गाढ़ा हो गया ते आपां फिर थोड़ा जिहा पाणी होर ऐड कर लवांगे विच। हुण आपां जी तैयार करांगे जिहड़ा मसाला डोसे दा। ते सब तों पहलां इहदे विच पावांगे सरों, ते फिर पावांगे जीरा, कड़ी पत्ता, ते फिर नाल ही प्याज पा देंगे आपां। प्याज ज़्यादा ब्राउन नहीं करने हैगे, ते हुण आपां इहदे विच हरी मिर्च पा देंगे, पालक, ये चीज़ा तुसीं सारिया कट्ठिया छड़ दो, क्योंकि जिन्ना कि टमाटर का पानी आ वो सोखा हो जाएगा। थोड़ी जी हल्दी पावांगे, ये तुहाडी अपनी चॉइस है, तुसीं नहीं पाउणी कलर वाला नहीं करना, ते ना पाओ, नमक पावांगे स्वाद अनुसार। इन्हां सारिया चीज़ां नूं आपां ने थोड़ा जिहा फ्राई करना, ते फिर विच आपां ने आलू ऐड कर देने ने। आपां ने आलू जी माइक्रोवेव च उबाले सीगे, आलू सीगे दो प्रकार दे, एक बहुत जल्दी उबल गए ते एक होर वैरायटी दे सीगे वो थोड़े जे खड़मे रह गए, इसलिए आपां थोड़ा जिहा इहनूं मैश कर दिंदे आ इहदे नाल, फिर ज़्यादा मोटे भी नहीं वधिया लगदे हैगे, मसाला नहीं विच जांदा, ते फिर मसाला चंगी तरह मिक्स हो जाऊगा विच। जिहड़ी आपां ने डोसे दे विच फिलिंग करनी आ मसाला, वह अपना बिल्कुल रेडी है हुण। ते इधर आपां ने डोसा तवा रख लिया चुल्हे दे उपर, इहनूं गर्म होण नूं बहुत टाइम लगदा, ਉਦੋਂ ਦੁੱਗਣਾ ਤਿੱਗਣਾ ਟਾਈਮ ਠੰਡਾ ਹੋਣ ਲੱਗਦਾ। ਇਹ ਤਵਾ ਬੜਾ ਵਧੀਆ ਵਾ, ਅੱਧੇ ਘੰਟੇ ਤੋਂ ਉੱਪਰ ਕੱਲ ਗਰਮ ਪਿਆ ਰਿਹਾ ਹੈ। ਜੇ ਤੁਸੀਂ ਇਹੋ ਜਿਹੀ ਚੀਜ਼ ਮੰਗਵਾਉਣੀ ਹੋਈ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਜਿਹੜੀਆਂ ਜੇ ਅਸੀਂ ਵਰਤਦੇ ਹਾਂ ਉਹਨਾਂ ਦੇ ਲਿੰਕ ਨੀਚੇ ਪਏ ਹੁੰਦੇ ਨੇ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉੱਥੋਂ ਦੇਖ ਸਕਦੇ ਹੋ। ਕਾਸਟ ਆਇਰਨ ਤਵਾ, ਇਹ ਘੈਂਟ ਤਵਾ, ਵਧੀਆ ਤਵਾ, ਬੜਾ ਵਧੀਆ ਤਵਾ ਹੋ ਗਿਆ ਜੀ ਆਪਣਾ ਗਰਮ। ਤੇ ਹੁਣ ਆਪਾਂ ਇਹਦੇ ਉੱਤੇ ਪਾਣੀ ਪਾ ਲੈਣਾ, ਤੇ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਗੈਸ ਦਾ ਸੇਕ ਆਲੇ ਦਾਲੇ ਤੱਕ ਜਾਂਦਾ ਨਹੀਂ ਵੱਡਾ ਨਾ ਥੋੜਾ ਜਿਹਾ, ਇਹ ਜਿਹੜਾ ਪ੍ਰੋਸੈਸ ਆ ਆਪਾਂ ਹਰੇਕ ਡੋਸੇ ਤੋਂ ਬਾਅਦ ਕਰਨਾ ਵਾ। ਹਾਂ, ਇਹਦੇ ਨਾਲ ਕ੍ਰਿਸਪੀ ਵੀ ਬਣਦੇ ਆ, ਚਿਪਕਦੇ ਵੀ ਨਹੀਂ ਹੈਗੇ। ਤੇ ਡੋਸੇ ਬਾਰੇ ਇੱਕ ਹੋਰ ਗੱਲ ਆ, ਜਦ ਬੰਦਾ ਬਣਾਉਂਦਾ ਵਾ ਆਪਾਂ ਇੰਨੀ ਰੈਗੂਲਰ ਨਹੀਂ ਹੈਗੇ, ਤਾਂ ਪਹਿਲਾਂ ਇੱਕ ਦੋ ਡੋਸੇ ਖਰਾਬ ਹੋ ਜਾਂਦੇ ਨੇ, ਸੋ ਫਿਕਰ ਨਾ ਕਰੋ, ਹੌਲੀ ਹੌਲੀ ਆਪਣੇ ਆਪ ਸੈੱਟ ਹੋ ਜਾਂਦੇ ਆ, ਸਾਰਾ ਕੁਝ ਆ ਜਾਂਦਾ ਹੌਲੀ ਹੌਲੀ। ਆਪਾਂ ਪਹਿਲਾਂ ਛੋਟਾ ਹੀ ਬਣਾਵਾਂਗੇ, ਕਿਉਂਕਿ ਤਵਾ ਪੂਰਾ ਗਰਮ ਨਹੀਂ ਹੋਇਆ ਪਰੇ ਤੱਕ ਰਵੇ। ਅੱਛਾ ਜੀ, ਹਾਂ ਅਸੀਂ ਚਾਹ ਗਰਮ ਨਹੀਂ ਹੈਗੇ ਹਾਂ। ਇਹਨੂੰ ਕਾਫੀ ਟਾਈਮ ਲੱਗ ਜਾਂਦਾ ਪੱਕਣ ਨੂੰ, ਜਿੱਦਾਂ ਕਿ ਆਪਾਂ ਨੇ ਉਦਣ ਕਣਕ ਵਾਲੇ ਲਿਕੁਇਡ ਪਰੌਂਠੇ ਬਣਾਏ ਸੀਗੇ ਉਦਾਂ ਹੀ ਇਹ ਵੀ ਕਾਫੀ ਦੇਰ ਨਾਲ ਪੱਕਦਾ। ਆਪਾਂ ਨੂੰ ਹੁੰਦਾ ਵੀ ਆਪਾਂ ਛੇਤੀ ਛੇਤੀ ਥੱਲ ਦੇ ਵੀ ਆ ਉੱਪਰ ਨੂੰ ਉੱਠਣ ਲੱਗ ਗਿਆ, ਪਰ ਨਹੀਂ ਇਹ ਕਾਫੀ ਟਾਈਮ ਲੈ ਕੇ ਪੱਕਦਾ। ਜਦੋਂ ਇੱਥੋਂ ਵਿੱਚੋਂ ਤੁਹਾਨੂੰ ਕਲਰ ਦਿਸਣ ਆ ਜਾਂਦਾ, ਕ੍ਰਿਸਪੀ ਕ੍ਰਿਸਪੀ ਹੋ ਜਾਂਦਾ ਥੋੜ੍ਹਾ ਜਿਹਾ, ਤੇ ਉਦੋਂ ਸਮਝੋ ਤੁਸੀਂ ਵੀ ਸਾਡਾ ਡੋਸਾ ਤਿਆਰ ਆ।
ਤੇ ਜਿੱਦਾਂ ਹੁਣ ਆਪਣਾ ਨਹੀਂ ਵੀ ਕਈ ਵਾਰੀ ਉੱਠਦਾ ਤੁਸੀਂ ਇਹਦੇ ਆਲੇ ਦੁਆਲੇ ਥੋੜਾ ਥੋੜਾ ਤੇਲ ਘਿਓ ਕੁਛ ਵੀ ਲਾ ਸਕਦੇ ਹੋ ਤੇ ਥੋੜਾ ਜਿਹਾ ਉੱਪਰ ਵੀ ਲਾ ਸਕਦੇ ਹੋ ਕਿਉਂਕਿ ਨਹੀਂ ਫਿਰ ਬਿਲਕੁਲ ਜ਼ਿਆਦਾ ਹੀ ਕੈੜਾ ਹੁੰਦਾ ਇਹ ਫੁੱਲ ਰਿਹਾ ਬਾਕੀ ਆਪਾਂ ਦੇਖਦੇ ਹੁੰਦੇ ਜਿਵੇਂ ਬਣਾਉਂਦੇ ਹੁੰਦੇ ਆ ਉਹ ਸਾਰਾ ਐਡੀ ਵੱਡੀ ਉਹਨਾਂ ਕੋਲ ਤਵੀ ਹੁੰਦੀ ਆ ਫਟਾਫਟ ਸਿੱਟੀ ਜਾਂਦੇ ਉਹਦੇ ਉੱਤੇ ਰੱਖਦੇ ਨੇ ਸਕੇਅਰ ਜਿਹੜਾ ਪੂਰਾ ਹੀ ਭਰ ਦਿੰਦੇ ਨੇ ਉਹਦੇ ਬਾਅਦ ਫਿਰ ਉਹਦੇ ਉੱਤੇ ਸਾਰੀਆਂ ਸਬਜ਼ੀਆਂ ਸਿੱਟਦੇ ਨੇ ਕਿੰਨਾ ਟਾਈਮ ਲੱਗਦਾ ਬਸ ਉਹ ਇਹ ਚੀਜ਼ ਨੂੰ ਟਾਈਮ ਲੱਗਦਾ ਥੋੜੇ ਸਬਰ ਨਾਲ ਕਰਿਓ ਫਿਲਹਾਲ ਲੱਗਦਾ ਠੀਕ ਰਿਹਾ ਹਾਲ ਤੱਕ ਬਾਕੀ ਦੇਖੋ ਵੀ ਪਹਿਲਾਂ ਜਿਵੇਂ ਰੋਟੀ ਵੀ ਪਹਿਲੀ ਥੋੜੀ ਹੋ ਜਾਂਦੀ ਆ ਤੇ ਇਹਦਾ ਵੀ ਹੋ ਜਾਂਦਾ ਵਾ ਮੇਨ ਚੀਜ਼ ਹੈ ਕਿ ਜਿਹੜਾ ਬੈਟਰ ਆ ਉਹ ਧਿਆਨ ਨਾਲ ਬਣਾਇਓ ਹਾਂ ਬਸ ਇਹਦੀ ਗੱਲ ਆ ਇਹ ਵਧੀਆ ਬਣ ਗਿਆ ਗੇਮ ਸਾਰੀ ਇਹਦੀ ਆ ਥੋੜਾ ਜ਼ਿਆਦਾ ਪਤਲਾ ਤਾਂ ਇਹ ਪੱਕਣ ਨੂੰ ਵੀ ਉਨਾ ਹੀ ਜ਼ਿਆਦਾ ਟਾਈਮ ਲੈਂਦਾ ਜਿੰਨਾ ਪਤਲਾ ਉਹਨਾਂ ਵੱਧ ਟਾਈਮ ਜਿੰਨਾ ਪਤਲਾ ਹਾਂ ਤੁਸੀਂ ਜਿੱਦਾਂ ਦੂਜੇ ਉਹਦੇ ਵਿੱਚ ਬਣਾਉਣਾ ਆਪਾਂ ਨੇ ਨਾਨ ਸਟਿਕੀ ਤੁਸੀਂ ਉਹਦੇ ਵਿੱਚ ਜਮਾ ਹੀ ਲਿਕਵਿਡ ਪਾਣੀ ਪਾ ਕੇ ਛੱਡ ਕੇ ਆਲੇ ਦਾਲੇ ਫਲਾ ਦਿਓ ਕਿਉਂਕਿ ਉਹਦੇ ਤੋਂ ਆਪਣੇ ਆਟੋਮੈਟਿਕਲੀ ਉੱਠ ਕੱਢਦਾ ਨਾ ਜਲਦੀ ਪਰ ਤੁਸੀਂ ਜਿਹੜਾ ਮਰਜ਼ੀ ਲਓ ਇਹੀ ਤਵਾ ਜਿਹੜਾ ਇਦਾਂ ਦਾ ਤਵਾ ਹੁੰਦਾ ਵਾ ਡੋਸੇ ਵਾਲਾ ਖਾਸ ਤੌਰ ਤੇ ਖਰਦਲਾ ਜੇ ਤੁਹਾਨੂੰ ਦਿਖ ਰਿਹਾ ਹੋਣਾ ਦਾ ਟੈਕਸਚਰ ਇਹਦੇ ਉੱਤੇ ਹੀ ਜ਼ਿਆਦਾ ਵਧੀਆ ਬਣਦਾ ਆ ਡੋਸਾ ਜੇ ਆਪਣਾ ਰੈਡੀ ਹੋ ਰਿਹਾ ਜਿਹੜੇ ਆਪਣੇ ਪਹਿਲੇ ਦੋ ਡੋਸੇ ਸੀਗੇ ਮਤਲਬ ਇਹ ਪਹਿਲਾ ਸੀਗਾ ਜਿਹੜਾ ਉਹ ਆਹ ਵਾਲਾ ਸੀਗਾ ਇਹ ਚੱਕਣਾ ਥੋੜਾ ਜਿਹਾ ਔਖਾ ਹੈ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਪਹਿਲੇ ਦੇ ਵਿੱਚ ਔਖਾ ਹੁੰਦਾ ਵਾ ਤੇ ਇਹਦੇ ਵਿੱਚ ਸਾਰਾ ਮਟੀਰੀਅਲ ਫਿਲ ਕੀਤਾ ਹੋਇਆ ਤੇ ਇਹ ਉਹ ਤੋਂ ਸੌਖਾ ਸੀਗਾ ਚੱਕਣਾ ਤੇ ਹੋਪ ਫੁਲੀ ਜਿਹੜਾ ਹੁਣ ਤੀਜਾ ਬਣ ਰਿਹਾ ਵਾ ਇਹ ਸਭ ਤੋਂ ਸੌਖਾ ਰਹੂਗਾ ਆਪਾਂ ਨੂੰ ਚੱਕਣਾ ਤੇ ਇਹ ਤੋਂ ਬਾਅਦ ਸਹੀ ਬਣਨੇ ਸ਼ੁਰੂ ਹੋ ਜਾਣਗੇ ਕਿਉਂਕਿ ਆਪਾਂ ਰੈਗੂਲਰ ਨਹੀਂ ਬਣਾਉਂਦੇ ਹੈਗੇ ਆਪਾਂ ਨੂੰ ਉਹਨਾਂ ਹਿਸਾਬ ਨਹੀਂ ਹੈਗਾ ਤੇ ਇਹਦੇ ਵਿੱਚ ਮਟੀਰੀਅਲ ਦੀ ਫਿਲਿੰਗ ਕਰਤੀ ਹੋਰ ਆਪਾਂ ਕੋਈ ਸੌਸ ਵਗੈਰਾ ਹਲੇ ਬਣਾਈ ਨਹੀਂ ਹੈਗੀ ਉਹ ਹੋਰ ਅੱਗੇ ਬਣਾਵਾਂਗੇ ਅੱਜ ਤਾਂ ਬਸ ਇਹਦੀ ਮੈਨੂੰ ਅੱਗ ਜੀ ਲੱਗੀ ਸੀ ਤੇ ਬਣਾ ਕੇ ਦੇਖ ਲੈ ਕੱਲ ਬਣਾਈ ਸੀ ਮੰਮੀ ਨੇ ਸੀਗਾ ਵੀ ਥੋੜੇ ਜਿਹਾ ਬਣਾਈ ਸੀ ਕੱਲ ਵੀ ਕੱਲ ਨੂੰ ਬ੍ਰੇਕਫਾਸਟ ਇਹਦਾ ਕਰਾਂਗੇ ਇਹ ਕੁਦਰਤੀ ਆ ਕਈ ਵਾਰ ਤਾਂ ਇਹਦੇ ਜ਼ਿਆਦਾ ਵਧੀਆ ਬਣਦੇ ਨੇ ਨਾ ਉਹ ਬਸ ਜੇ ਤੋਂ ਸੈੱਟ ਆ ਗਿਆ ਬੈਟਰ ਜਿਵੇਂ ਮੈਂ ਰੋਟੀ ਰੋਜ਼ ਬਣਾਉਣੀ ਆਟੇ ਦਾ ਪਤਾ ਲੱਗ ਜਾਂਦਾ ਇਹਦਾ ਆਪਾਂ ਥੋੜਾ ਘੱਟ ਸਾ ਬਣਾਉਂਦਾ ਹਾਂ ਤੁਰਦੀ ਫਿਰਦੀ ਨੇ ਫਟਾਫਟ ਮਿਕਸ ਕਰਕੇ ਫਟਾਫਟ ਦੋ ਤਿੰਨ ਬਣਾ ਲਏ 1 ਮਿੰਟ ਜੀ ਬਣ ਗਏ ਜਦ ਤੁਸੀਂ ਗਏ ਸੀ ਹਾਂਜੀ ਤੇ ਬਣੇ ਵੀ ਇੰਨੇ ਜ਼ਿਆਦਾ ਸਵਾਦ ਫੀਲਿੰਗ ਵੀ ਇੰਨੀ ਸਵਾਦ ਸੀਗੀ ਬਹੁਤ ਹੈਗੇ ਬਸ ਬਣ ਗਏ ਬਸ ਸੇਮ ਬਣ ਗਏ ਹਾਂਜੀ ਆ ਦੇਖੋ ਬਸ ਫੀਲਿੰਗ ਭਰਤੀ ਵਿੱਚ ਤੇ ਆ ਲਓ ਜੀ ਤੁਹਾਨੂੰ ਕਿਹਾ ਸੀ ਨਾ ਵੀ ਦੋ ਤਿੰਨ ਡੋਸੇ ਥੋੜੇ ਖਰਾਬ ਹੋ ਜਾਂਦੇ ਨੇ ਤੇ ਦੇਖੋ ਇਹ ਵਧੀਆ ਪੱਕਿਆ ਪੂਰਾ ਵਧੀਆ ਪੱਕਿਆ ਹੈ ਇਹ ਕਿੰਨਾ ਸੌਖਾ ਚੱਕਿਆ ਹੈ ਨਾ ਜਦੀ ਚੱਕਿਆ ਗਿਆ ਫਟਾਫਟ ਆ ਜਿਹੜੇ ਪਹਿਲੇ ਸੀਗੇ ਅਸੀਂ ਤਾਂ ਹੀ ਇਹਦਾ ਦੀ ਵੀਡੀਓ ਨਹੀਂ ਬਣਾਈ ਸਾਨੂੰ ਸਟ੍ਰਗਲ ਹੋਈ ਸੀ ਹਾਲਾਂਕਿ ਸਾਨੂੰ ਬਣਾਉਣੀ ਚਾਹੀਦੀ ਸੀਗੀ ਪਰ ਅਸੀਂ ਕਿਹਾ ਵੀ ਯਾਰ ਕੰਮ ਦੱਸੇ ਹੀ ਕਰਾਉਣੀ ਜੇ ਨਾ ਆਣੇ ਇਸ ਲਈ ਅਸੀਂ ਦੇਖ ਲਓ ਚੱਕੇ ਸੀ ਜਿੰਨਾ ਇੱਕ ਦੋ ਐ ਲੱਗਣਗੇ ਫਿਰ ਉਹ ਤੋਂ ਬਾਅਦ ਵਧੀਆ ਸੁੱਟੇ ਬਸ ਫਿਰ ਐਦਾਂ ਹੀ ਬਣੀ ਜਾਣੇ ਨੇ ਲਓ ਜੀ ਬਸ ਉੱਤੇ ਕਰਤੀ ਫਿਲਿੰਗ ਕਰਕੇ ਇਹ ਪੂਰਾ ਇਹਨੇ ਇਕੁਅਲ ਬਣਿਆ ਇਹ ਜੋ ਮੰਮੀ ਨੇ ਖੋਰ ਗੱਲ ਕੀਤੀ ਸੀ ਆਪਣਾ ਜਿਹੜਾ ਚੁੱਲ੍ਹਾ ਵਾ ਉਹਦਾ ਬਰਨਰ ਛੋਟਾ ਉਹ ਕੱਲਾ ਵਿਚਾਲੇ ਨੂੰ ਬਰਨ ਕਰਦਾ ਮੰਮੀ ਮੰਮੀ ਤਵਾ ਥੋੜਾ ਹਿਲਾ ਰਹੀ ਸੀ ਨਾਲ ਥੋੜਾ ਜ਼ਿਆਦਾ ਵੱਡਾ ਸ਼ਕੋ ਡੋਸੇ ਹੋ ਗਏ ਜੀ ਬਣਨੇ ਸ਼ੁਰੂ ਡੋਸੇ ਆਪਣੇ ਪਰ ਇੱਕ ਵਾਰ ਇਹ ਪਾਣੀ ਪਾਉਣਾ ਜ਼ਰੂਰੀ ਆ ਸੱਤਾ ਪਾਣੀ ਪਾਉਣਾ ਜ਼ਰੂਰੀ ਆ ਹੋਰ ਕੁਝ ਨਹੀਂ ਆ ਦੇਖੋ ਜਿੰਨਾ ਜ਼ਿਆਦਾ ਵਧੀਆ ਉਹ ਹੋ ਜਾਂਦਾ ਫਿਰ ਉਹ ਤੋਂ ਜ਼ਿਆਦਾ ਵਧੀਆ ਬਣ ਜਾਂਦੇ ਜਿੰਨੇ ਜ਼ਿਆਦਾ ਬਣ ਜਾਂਦੇ ਉਹਨੇ ਉਹ ਕਿਉਂਕਿ ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਵੀ ਪਹਿਲੀ ਰੋਟੀ ਨਹੀਂ ਵਧੀਆ ਬਣਦੀ ਹਾਂਜੀ ਸੇਮ ਉਹੀ ਸਿਸਟਮ ਆ ਆਪਾਂ ਜਦੋਂ ਚੁੱਲ੍ਹੇ ਤੇ ਵੀ ਬਣਾਉਣੇ ਆ ਉਹ ਫੁੱਲਦੀ ਨਹੀਂ ਹੈਗੀ ਤੇ ਜਦੋਂ ਬਾਅਦ ਵਾਲੀ ਸਾਰੀਆਂ ਬਣਾਉਣੇ ਆ ਆਪਾਂ ਤੇ ਉਹ ਫਿਰ ਬੜੀਆਂ ਫੁੱਲ ਫੁੱਲ ਕੇ ਆਉਂਦੀਆਂ ਨੇ ਇਹਦਾ ਮਤਲਬ ਇਹ ਆ ਵੀ ਤੁਸੀਂ ਥੋੜਾ ਇਕੱਲੇ ਹੋ ਘਰੇ ਤੇ ਤਾਂ ਖਾਣ ਨੂੰ ਜੀ ਕਰਦਾ ਫਿਰ ਨਾ ਬਣਾਇਓ ਪੰਜ ਛੇ ਜਣੇ ਹੋ ਗਏ ਫਿਰ ਬਣਾਇਓ ਨਹੀਂ ਤਾਂ ਤੁਸੀਂ ਦੋ ਕੁ ਬਣਾਉਣੇ ਆ ਉੱਠਣੇ ਨਹੀਂ ਫਿਰ ਬੰਦੇ ਦਾ ਮਨ ਅੱਕ ਜਾਂਦਾ ਹਾਂ ਸੋ ਇਹ ਤੋਂ ਪਹਿਲਾਂ ਠੰਡੇ ਹੋਣ ਮੇਰੇ ਖਿਆਲ ਚ ਮੈਨੂੰ ਇਹ ਖਾਣੇ ਸ਼ੁਰੂ ਕਰ ਦੇਣੇ ਚਾਹੀਦੇ ਆ ਨਹੀਂ ਕੱਲ ਦੋ ਹੀ ਬਣਾਏ ਸੀ ਰਵੀ ਤਿੰਨ ਉਹ ਤਾਂ ਬਾਲੇ ਵਧੀਆ ਉੱਠੇ ਸੀ ਬਸ ਹੁਣ ਉੱਠੀ ਜਾਣੇ ਨੇ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਹੁਣ ਤੋਂ ਖਾ ਲੈ ਠੰਡੇ ਹੋ ਜਾਣੇ ਨੇ ਡੋਸਾ ਆਪਾਂ ਹੀ ਸਿੰਪਲ ਹੀ ਬਣਾਇਆ ਨਾਲੇ ਤੇ ਸਾਂਬਰ ਜਾਂ ਜਿਹੜੀ ਨਾਰੀਅਲ ਦੀ ਚਟਣੀ ਆ ਉਹ ਨਹੀਂ ਹੈਗੀ ਤੇ ਫਿਲਿੰਗ ਵੀ ਸਿੰਪਲ ਆ ਤੇ ਆਪਾਂ ਵੀ ਕਿਉਂਕਿ ਬਾਲੇ ਐਕਸਪਰਟ ਨਹੀਂ ਹੈਗੇ ਪਰ ਮੈਨੂੰ ਲੱਗਦਾ ਹੁਣ ਬਣ ਜਾਗੇ ਤੇ ਇੱਕ ਅਸੀਂ ਪਹਿਲਾਂ ਪ੍ਰੀ ਮਿਕਸ ਵੀ ਲਿਆਂਦਾ ਹੋਇਆ ਵਾ ਉਹ ਵੀ ਹਲੇ ਵਰਤਿਆ ਨਹੀਂ ਹੈਗਾ ਵੀ ਜਿਹੜਾ ਸਿਰਫ ਘੋਲ ਕੇ ਬਣਾ ਲਓ ਡੋਸੇ ਬਣ ਜਾਂਦੇ ਆ ਬਹੁਤ ਘੈਂਟ ਬਣਿਆ ਪਹਿਲੇ ਦੋ ਸੀਗੇ ਜਿੱਦਾਂ ਇੰਨੇ ਹੋ ਨਹੀਂ ਬਣ ਰਹੇ ਸੀ ਔਖੇ ਬਣ ਰਹੇ ਸੀ ਉਹ ਤੋਂ ਬਾਅਦ ਦੇਖੋ ਸਾਰੇ ਇਕੁਅਲੀ ਸਾਰੇ ਪਾਸਿਆਂ ਤੋਂ ਬਰਨ ਹੋਏ ਹੋਏ ਨੇ ਤੇ ਮੈਨੂੰ ਤਾਂ ਡੋਸੇ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ ਮੈਨੂੰ ਪਹਿਲੀ ਵਾਰ ਡੈਡੀ ਨੇ ਖਵਾਇਆ ਸੀ ਅਸੀਂ ਹਜੂਰ ਸਾਹਿਬ ਗਏ ਸੀ ਮੈਂ ਚੌਥੀ ਕਲਾਸ ਹੁੰਦਾ ਸੀ ਤੇ ਉੱਥੇ ਡੈਡੀ ਮੇਰੇ ਦਿਨੋਂ ਅੱਜ ਇੱਕ ਚੀਜ਼ ਖਵਾ ਕੇ ਲਿਆ ਮੈਂ ਡੈਡੀ ਨੂੰ ਵੀ ਬਹੁਤ ਪਸੰਦ ਆ ਫੌਜ ਰਹਿਣ ਕਰਕੇ ਘੁੰਮਣ ਫਿਰਨ ਕਰਕੇ ਇਟਲੀ ਡੋਸਾ ਡੈਡੀ ਨੂੰ ਕਾਫੀ ਪਤਾ ਸੀ ਮਨੀ ਦੀ ਤਾਂ ਆਲਮੋਸਟ ਫੇਵਰਟ ਚੀਜ਼ ਆ ਜਦੋਂ ਸਾਊਥ ਇੰਡੀਆ ਉੱਧਰ ਜੌਬ ਕਰਦਾ ਸੀ ਰੋਜ਼ ਕਹਿੰਦਾ ਮੈਂ ਇੰਨੇ ਡੋਸੇ ਖਾਂਦਾ ਸੀ ਉਹਨੂੰ ਬੜੇ ਵਧੀਆ ਲੱਗਦੇ ਆ ਮੈਂ ਵੀ ਜਦ ਸਾਊਥ ਇੰਡੀਆ ਦੇ ਵਿੱਚ ਟੂਰ ਤੇ ਗਏ ਸੀਗੇ ਉੱਥੇ ਡੋਸੇ ਖਾਂਦੇ ਹੁੰਦੇ ਸੀ ਉਦੋਂ ਇਹਨੇ ਵਧੀਆ ਲੱਗੇ ਸੀ ਉੱਥੇ ਉਹਨਾਂ ਦੀ ਪਤਾ ਕੀ ਉਹ ਵਾਈ ਵਾਲੀ ਗਣ ਬਣ ਜਾਂਦੇ ਆ ਕੇਲੇ ਦੇ ਪੱਤੇ ਤੇ ਸਾਰੂ ਕਰਦੇ ਆ ਨਾ ਸਾਰਾ ਕੁਝ ਰੱਖ ਕੇ ਉਹ ਬੜਾ ਜ਼ਿਆਦਾ ਘੈਂਟ ਲੱਗਦਾ ਵਾ ਬਹੁਤ ਸਵਾਦ ਸੀ ਆਪਣੇ ਕਈ ਪੰਜਾਬੀ ਇਹਨੂੰ ਲਾਈਕ ਨਹੀਂ ਕਰਦੇ ਹੈਗੇ ਮੈਨੂੰ ਤਾਂ ਬਹੁਤ ਜ਼ਿਆਦਾ ਸਵਾਦ ਲੱਗਦਾ ਨਾਲ ਸਾਂਬਰ ਹੋਵੇ ਨਾਰੀਅਲ ਦੀ ਚਟਣੀ ਹੋਵੇ ਨਜ਼ਾਰਾ ਆ ਜਾਂਦਾ ਵਾ ਇਹ ਤੋਂ ਬਿਨਾਂ ਅੱਜ ਕੱਲ੍ਹ ਜਿੱਦਾਂ ਫਿਊਜ਼ਨ ਬਹੁਤ ਕਰਨ ਲੱਗ ਗਏ ਫੂਡ ਦੀ ਨਵੇਂ ਨਵੇਂ ਤਰੀਕੇ ਨਾਲ ਡੋਸੇ ਬਣਾਉਂਦੇ ਨੇ ਪੀਜ਼ਾ ਡੋਸਾ ਇਹ ਉਹ ਤੇ ਜਿੱਦਾਂ ਫਿਊਜ਼ਨ ਹੋਣ ਲੱਗ ਗਏ ਹੁਣ ਤਾਂ ਕਈ ਥਾਵਾਂ ਤੇ 100 150 ਤਰ੍ਹਾਂ ਦੇ ਡੋਸੇ ਨੇ ਚੀਜ਼ ਡੋਸਾ ਪੀਜ਼ਾ ਡੋਸਾ ਇਹ ਡੋਸਾ ਉਹ
ਤੇ ਹੁਣ ਜੀ ਆਪਾਂ ਡੈਡੀ ਜੀ ਦੇ ਡੋਸੇ ਪੈਕ ਕਰ ਦਿੰਨੇ ਆ ਤੇ ਫਿਰ ਸਿੰਘ ਸਾਹਿਬ ਲੈ ਕੇ ਜਾਣਗੇ ਮੰਡੀ ਚ। ਇਹ ਖਾਣਾ ਡੋਸਾ ਕੱਲਾ ਹੀ ਡੋਸਾ ਸਾਂਬਰ ਨਹੀਂ ਹੈਗਾ ਡੈਡੀ, ਸਾਂਬਰ ਨਾਲ ਚਾਹੀਦਾ ਜ਼ਰੂਰੀ ਆ ਨਾ, ਤੇ ਉਹ ਨਾਰੀਅਲ ਵਾਲੀ ਚਟਨੀ ਉਹ ਕਹਿ ਕੇ ਮੰਮੀ ਕਹਿੰਦੇ ਕੋਈ ਨਹੀਂ ਫੇਰ ਬਣਾਵਾਂਗੇ। ਨਾਰੀਅਲ ਜਾਂ ਮੂੰਗਫਲੀ ਮੇਰਾ ਘਰ ਪਰੋਦੇ ਨੇ, ਮੂੰਗਫਲੀ ਦੀ ਬਣਾਉਂਦੇ ਨੇ ਚਿੱਟੀ ਹੁੰਦੀ ਆ, ਐਵੇਂ ਥੋੜਾ ਧੂਰਾ ਜਿਹਾ ਲੱਗਦਾ, ਹੁਣ ਤਾਂ ਠੰਡਾ ਹੋ ਗਿਆ ਹੋਣਾ ਨਾ, ਗਰਮ ਗਰਮ ਬੜਾ ਵਧੀਆ ਲੱਗਦਾ। ਉਸ ਅਲਮੀਨੀਅਮ ਵਾਲੇ ਜਿਹੇ ਚ ਪਾ ਕੇ ਭੇਜਿਆ ਸੀ ਮੰਮੀ ਨੇ, ਕੀ ਹਿਸਾਬ ਕਿਤਾਬ ਡੈਡੀ ਹੁਣ ਅੱਜ ਵਿਕ ਜੂ ਸਾਰੀ? ਹਾਂ ਅੱਜ ਤੋਂ ਲੇਟ ਹੋ ਜਾਣਗੇ ਕਾਫੀ ਮਾਲ ਆ ਜਾਣਾ। ਅੱਛਾ ਜੀ ਮਾਲ ਕਾਫੀ ਆ ਜਾਣਾ, ਇਹ ਤੁਸੀਂ ਦੇਖਿਆ ਹੋਣਾ ਨਵੀਂ ਲੋਕੇਸ਼ਨ ਤੇ ਸਿੱਟੀ ਵੀ ਆਪਣੀ, ਕਿਉਂਕਿ ਉੱਥੇ ਜਗ੍ਹਾ ਨਹੀਂ ਸੀਗੀ ਸੋ ਇਹ ਨਵੀਂ ਲੋਕੇਸ਼ਨ ਆ। ਪਨੀਰ ਬਾਹਰ ਨਹੀਂ ਡੈਡੀ, ਇਹ ਤਾਂ ਉਦਾਂ ਬਣਾ ਕੇ ਦੇਖੇ ਸੀਗੇ ਵੀ ਉਹ ਸਹੀ ਬਣਦੇ ਆ, ਕਿਉਂਕਿ ਪਹਿਲੇ 'ਚ ਕਦੇ ਕਦੇ ਬਣਾਏ ਫਿਰ ਹਿਸਾਬ ਜਿਹਾ ਨਹੀਂ ਆਉਂਦਾ। ਕੱਲ੍ਹ ਮੰਮੀ ਉੱਦਾਂ ਹੀ ਬਣਾ ਲਏ, ਉਹ ਤਵਾ ਸਫਾਈ ਕਰਦੇ ਨੇ, ਹੁਣ ਤਵਾ ਨਿਕਲਿਆ ਸੀ ਬਾਹਰ, ਉਹ ਤਵਾ ਖੁੰਜੀ ਲੱਗਿਆ ਹੋਇਆ ਸੀ ਪਹਿਲਾਂ, ਉਹ ਹੈਗਾ ਡੋਸੇ ਵਾਲਾ ਤਵਾ ਇੱਕ ਉਹ, ਹਾਂ ਹਾਂਜੀ ਆਪਾਂ ਉਹਦੇ 'ਤੇ ਹੋਰ ਚੀਜ਼ਾਂ ਬਣਾਈ ਜਾਂਦੇ ਹੁੰਦੇ ਹਾਂ, ਮੈਂ ਕਹਿੰਦਾ ਮੇਨ ਡੋਸੇ ਵਾਲਾ, ਮੰਮੀ ਕਹਿੰਦੇ ਚੱਲ ਤਵਾ ਨਿਕਲਿਆ ਫਿਰ ਉੱਤੇ ਬਣਾ ਕੇ ਦੇਖਦੀ ਹਾਂ ਵਧੀਆ ਬਣੇ, ਅੱਜ ਫਿਰ ਹੋਰ ਬਣਾ ਲਏ, ਹੁਣ ਅਗਲੀ ਵਾਰ ਪੂਰੇ ਸਾਂਬਰ ਸਾਰਾ ਕੁਝ ਬਣਾਵਾਂਗੇ, ਫਿਰ ਵਧੀਆ ਪਨੀਰ ਵਾਲੇ ਸਾਰਾ ਕੁਝ ਬਣਾਵਾਂਗੇ ਫਿਰ ਦੀਵਾਲੀ ਵਾਲੇ ਦਿਨ ਬਣਾਈਏ ਸ਼ੁਰੂ ਦੀਵਾਲੀ। ਹਾਂ ਆਹ ਚੀਜ਼ ਗੱਲ ਕੀਤੀ ਆ ਜਿਵੇਂ ਕੀ ਪਤਾ ਪਹਿਲਾਂ ਹੀ ਬਣਾ ਲਈਏ, ਉਹ ਤੋਂ ਬਿਨਾਂ ਥੋੜ੍ਹਾ ਅਧੂਰਾ ਲੱਗਦਾ ਹੈ ਨਾ ਜਿਹੜੀ ਸਾਂਬਰ ਤੋਂ ਬਿਨਾਂ, ਹਾਂ ਅਧੂਰਾ ਲੱਗਦਾ ਗਿੱਲੀ ਜਿਹਾ ਕਰਕੇ। ਬਾਕੀ ਡੈਡੀ ਨੇ ਤਾਂ ਬਹੁਤ ਖਾਧੇ ਨੇ ਸਾਡੇ 'ਚ, ਸਭ ਤੋਂ ਵੱਧ ਸ਼ਾਇਦ ਡੈਡੀ ਨੇ ਖਾਧੇ ਨੇ। ਮੈਂ ਜ਼ਿਆਦਾ ਜਿਹਾ ਛੁੱਟੀ ਹੁੰਦਾ ਸੀਗਾ ਰੇਲਵੇ ਸਟੇਸ਼ਨ 'ਤੇ ਵੀ ਮਿਲਦੇ ਸੀਗੇ। ਅੱਛਾ ਜੀ ਮੈਂ ਦਰਾਏ ਵੀ ਬਹੁਤ ਖਾਂਦਾ ਸੀਗਾ, ਆਪਣੇ ਇੱਕ ਦੁਕਾਨ ਸੀ ਹੁਣ ਬੰਦ ਹੋ ਗਈ, ਉਹਦੀ ਚੱਲ ਨਹੀਂ, ਹੁਣ ਨਹੀਂ ਦਰਾਏ ਨਹੀਂ ਆਇਆ, ਕੋਈ ਚੱਲੀ ਨਹੀਂ। ਅੱਛਾ ਜੀ ਮੇਰੇ ਨਾਲ ਮਦਰਾਸੀ ਲੜਕੇ ਸੀਗੇ, ਐਤਵਾਰ ਨੂੰ ਫੈਮਿਲੀ ਮੈਂਬਰ ਸਾਨੂੰ ਡੋਸਾ ਲਿਆ ਦਿੰਦੇ, ਆਪਣੇ ਉਰੇ ਫੜਾ ਲੈਂਦੇ ਨੇ, ਪਰ ਉਹ ਵਾਲੀ ਗੱਲ ਨਹੀਂ ਬਣਦੀ ਆ ਜਿਹੜੇ ਸਾਊਥ ਇੰਡੀਅਨ ਵਾਲੀ ਆ, ਸਾਊਥ ਇੰਡੀਅਨ ਵਾਲੇ ਨੇ ਉਹ ਸਾਊਥ ਇੰਡੀਅਨ, ਉਹ ਬਹੁਤ ਸੋਹਣੇ ਜਿਵੇਂ ਆਪਣੇ ਉਰੇ ਰੋਟੀਆਂ ਸਾਗ ਬਣਾਉਂਦੇ ਨੇ, ਇਹ 'ਚ ਆਪਣੇ ਵਾਲੇ ਵਧੀਆ ਨੇ, ਜਿਵੇਂ ਆਪਾਂ ਮੱਕੀ ਰੋਟੀ ਸਰ੍ਹੋਂ ਦਾ ਸਾਗ ਬਣਾਉਂਦੇ ਆ। ਹਾਂਜੀ ਹਾਂਜੀ ਉਹ ਇਡਲੀ ਡੋਸੇ ਸਰ੍ਹੋਂ ਦਾ ਸਾਗ ਨਹੀਂ ਬਣਾਉਂਦੇ, ਉਹ ਇਡਲੀ ਡੋਸਾ ਉਪਮਾ ਇਹ ਤਾਂ ਫੌਜ ਵੀ ਬਹੁਤ। ਹਾਂਜੀ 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 ਆਪਣੇ ਕੋਈ ਪੰਜਾਬੀਆਂ ਨੂੰ ਸਵਾਦ ਨਹੀਂ ਲੱਗਦਾ, ਆਪਾਂ ਨੂੰ ਤਾਂ ਬੜਾ ਘੈਂਟ ਲੱਗਦਾ, ਦੁਪਹਿਰ ਦੀ ਰੋਟੀ ਵੀ ਲੱਗ ਜਾਣੀ, ਦੁਪਹਿਰ ਦੀ ਰੋਟੀ ਬਹੁਤ ਆ ਇਹ ਸਰ੍ਹੋਂ ਦੇ ਨਾਲ, ਕੋਈ ਦੱਸ ਦਿਓ ਫੋਨ ਕਰ ਦਿਓ ਉਹਨਾਂ ਨੂੰ, ਸੋ ਅੱਜ ਰਾਤ ਤੱਕ ਸਾਰੀ ਵਿਕ ਜੂਗੀ ਜੀ, ਥੋੜ੍ਹੀ ਜਿਹੀ ਰਹਿ ਗਈ ਬਾਕੀ ਤਾਂ ਹੋ ਗਈ, ਮਾਲ ਆਈ ਜਾ ਰਿਹਾ ਕਿਉਂਕਿ ਹੁਣ ਵੱਡੀਆਂ ਜਾ ਰਹੀਆਂ ਨੇ ਸਾਰੀਆਂ, ਅਤੇ ਮੈਂ ਚੱਲਦਾ ਘਰ ਨੂੰ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।